انسانی روح کو روحانی غذا دی لوڑ ہے اتے موسیقی روح دی غذا دا ایک حصہ ہے ہی کتے جھوک جھلار موسیقی دا پروگرام ہے اتے بکھی روح دی غذا ہے خان خلیق جھوک جھلار پروگرام دے نال حاضر سائیں سلام تھی وے سن سائیں اساں ایک آزاد قوم ہیں اتے اپنی زندہ دلی دے حوالے نال دنیا دیا قوماں وچ ساڈا ایک منفرد مقام ہے اساں قیام پاکستان دے اغراض و مقاصد تو بھی واقف ہیں اتے نسب العین دی حقیقت کو بھی جانتے ہیں اساں محنتی لوگ ہیں اتے زندگی دے کئی شعبے وچ بھی بنا قوماں تو کئی طرح بھی گھٹنے سے جوہری توانائی دے میدان وچ بھی سرخرو ہیں دنیا دی ستویں ایٹمی قوت بن چکے ہیں یہ سب کچھ ہون دے باوجود اساں حقیقی معنی وچ آزاد نہیں سے انگریز دی غلامی تو نجات حاصل کرن دے بعد اساں ای خطے دے وڈیریاں صنعتکاراں جاگیرداراں اتے سرمایہ داراں دے غلام بن کے رہ گئے ہیں ساڈے سارے حقوق مراعت یافتہ طبقے نے غصب کر دتے ہیں حتیٰ کہ ساڈا ووٹ استعمال کرن دا حق بھی ساڈے کول نہیں رہا اتے ووٹاں دی آڑت دا کاروبار زور پکڑ گئے علاقائی اتے گروہی سیاست نے قومی جذبے کو تقویت حاصل نہیں کرن دتی جیڑی زندہ قوماں دے روشن مستقبل دی ضمانت ہوندی ہے عدم احتساب دے نتیجے وچ نہ قومی دولت خزانے وچ واپس آئی اتے نہ اساں اپنے پیراں تے کھڑے تھی سکے اسے اساں اپنے قومی ایام ایک آزاد قوم دی کار منے دے ہیں بہو جوش اتے ولولا دیکھنے چاہندے اتے ہوں ڈی پوری قوم خود کو آزاد سمجھتی ہے اگلے ڈی سب کچھ بھول ویندے ہیں فجر کو جاگدے ہیں تے گڈی ہوں پلیٹ فارم تے کھڑی ہوندی ہے جتھوں اوں اگاں ٹرنا ہائی اساں انفرادی اتے اجتماعی طور تے بہو سارے کام آزادی نال کیتے ہیں رہنما اصولوں کی پامالی آزادی نال کیتی ہے یقین کو عدم اعتماد دی تبدیل کیتے ایمان دنیاوی فائدے دی بھینٹ چڑھویں دے اتحاد کو اساں آزادی نال ٹوٹے ٹوٹے کیتے تے کہیں کو بھی لسانی صوبائی اتے مذہبی گروہاں دی تعداد یاد کوئی نہیں سائیں پورا ملک سارے امالاں کو دیکھ کے فریاد کریں دے اتے ایک نظر توجہ دے
پہلے میں گال بیٹھا کریندا ہم جو اپنے مفادات دی خاطر قومی مفادات کو آزادی نال اسندا تے لیندے ہیں، قومی خزانہ بے دردی نال لٹیندا پے، جمہوریت دے اصولاں کو اپنی مرضی دے قوانین دا پابند کر گدے سے، عوام نے وی آزادی دا مطلب ایہو سمجھ گدے جو جیویں حکومت انہاں دی مرضی دے بغیر آزادانہ طور تے ٹیکس نافذ کریں دیے، مہنگائی دا طوفان گھن آندیے، آزادی نال قومی دولت خرچ کریں دیے، ਇਵੇਂ ਤਲਵੇਂ ਸਤਾ 'ਤੇ ਵੀ ਆਜ਼ਾਦੀ ਦਾ ਮਤਲਬ ਇਹੋ ਗਿੱਧਾ ਵੈਂਦੇ ਜੋ ਆਜ਼ਾਦਾਨਾ ਰਿਸ਼ਵਤ ਗਿਨਣ ਕੀਤੇ, ਰਿਸ਼ਵਤ ਦੇ ਕੇ ASI ਨੈਬ ਤਹਿਸੀਲਦਾਰ, ਐਕਸਾਈਜ਼ ਇੰਸਪੈਕਟਰ ਅਤੇ ਈ ਤਰ੍ਹਾਂ ਦੇ ਬੈ ਪੁਰਕਸ਼ਿਸ਼ ਅਹੁਦੇ ਹਾਸਿਲ ਕੀਤੇ ਵਈਏ ਅਤੇ ਵੱਧ ਆਜ਼ਾਦਾਨਾ ਰਿਸ਼ਵਤ ਦਾ ਬਾਜ਼ਾਰ ਗਰਮ ਕੀਤਾ ਵਈਏ। ਦੁਕਾਨਦਾਰ ਗ੍ਰਾਂ ਫਰੋਸ਼ੀ ਕੀਤੇ ਆਜ਼ਾਦ ਹਨ, ਰਿਸ਼ਵਤਖੋਰ ਆਜ਼ਾਦ ਹਨ, ਦਹਿਸ਼ਤਗਰਦ, ਕਾਤਿਲ ਅਤੇ ਬੈ ਖਤਰਨਾਕ ਮੁਜਰਮ ਆਜ਼ਾਦਾਨਾ ਫਿਰਦੇ ਵਧਣ। ਬਸੰਤ ਦਾ ਤਿਉਹਾਰ ਵੀ ਇਵੇਂ ਮਨਾਇਆ ਵੈਂਦੇ ਸਈ, ਪਤੰਗ ਕੱਟਣ ਅਤੇ ਕਲਾਸ਼ਨ ਕੋਫਾਂ ਚਲਾਇਆ ਵੈਂਦੇ ਹਨ, ਔਰਤਾਂ ਮਰਦ ਵੱਡੇ ਹੋਟਲਾਂ ਦੇ ਛੱਤਾਂ 'ਤੇ ਖੜ੍ਹੇ ਥੀ ਕੇ ਆਜ਼ਾਦੀ ਨਾਲ ਹੱਲਾ ਗੁੱਲਾ ਅਤੇ ਬੇਹੂਦਗੀ ਦਾ ਮੁਜ਼ਾਹਰਾ ਕਰੇਂਦੇ ਹਨ। ਮੁਖਾਲਿਫ ਦੀ ਪਤੰਗ ਕੱਟਣ 'ਤੇ ਆਜ਼ਾਦਾਨਾ ਫਾਇਰਿੰਗ ਕੀਤੀ ਵੈਂਦੀ ਹੈ। ਈ ਆਜ਼ਾਦਾਨਾ ਰਵੀਏ ਦੀ ਵਜ੍ਹਾ ਤੋਂ ਬਹੁ ਸਾਰਿਆਂ ਅੰਧਿਆਂ ਗੋਲਿਆਂ ਬੇਗੁਨਾਹਾਂ ਕੋ ਮੌਤ ਦੀ ਨਿੰਦਰ ਸਮਾ ਰਹੇਂਦੇ ਹਨ। ਅਸਾਂ ਹਰ ਗੈਰਤਾ ਅਮੀਰੀ ਕੰਮ ਆਜ਼ਾਦਾਨਾ ਤੌਰ 'ਤੇ ਕਰੇਂਦੇ ਹਾਂ। ਸਾਕੋ ਆਪਣੀ ਆਜ਼ਾਦੀ ਦਾ ਇਤਨਾ ਯਕੀਨ ਹੈ ਜੋ ਅਸਾਂ ਟ੍ਰੈਫਿਕ ਦਾ ਸੁਰਖ ਇਸ਼ਾਰਾ ਬੇਖੌਫ ਖਤਰ ਅਬੂਰ ਕਰ ਗਿੰਦੇ ਹੈ। ਸਾਡੀ ਆਜ਼ਾਦੀ ਦਾ ਮਤਲਬ ਕਾਨੂੰਨ ਦਾ ਮਜ਼ਾਕ ਉਡਾਉਣਾ, ਆਪਣੀ ਖੁਸ਼ੀ, ਮਜ਼ੇ ਅਤੇ ਮਫਾਦਾਤ ਕੀਤੇ ਸਭ ਕੁਛ ਕਰ ਗੁਜ਼ਰਨਾ ਰਹਿ ਗਏ। ਆਜ਼ਾਦੀ ਦੀ ਝਲਕ ਇੰਜੀਲ ਸ਼ਰੀਫ 'ਚ ਵੀ ਮਿਲਦੀ ਹੈ ਸਾਈਂ। ਪੌਲੂਸ ਰਸੂਲ ਇਹ ਖਿਆਲ ਕੋ ਬਿਆਨ ਕਰੇਂਦੇ ਜੋ ਮਸੀਹ 'ਚ ਇਮਾਨਦਾਰ ਚਾਰ ਵੱਡੇ ਦੁਸ਼ਮਣਾਂ ਯਾਨੀ ਗੁਨਾਹਾਂ, ਸ਼ਰੀਅਤ, ਖੁਦਾ ਦੇ ਗਜ਼ਬ ਅਤੇ ਮੌਤ ਤੋਂ ਆਜ਼ਾਦ ਹਨ। ਸਾਈਂ ਯਸੂ ਅਲਮਸੀਹ ਨੇ ਇੱਕ ਆਜ਼ਾਦ ਇਨਸਾਨ ਦੀ ਜ਼ਿੰਦਗੀ ਗੁਜ਼ਾਰ ਕੇ ਊਂ ਕੁਵਤ ਕੋ ਮਗਲੂਬ ਕੀਤਾ ਜਿਹੜੀ ਇਨਸਾਨ ਕੋ ਗੁਲਾਮ ਬਣਾਈ ਰੱਖਦੀ ਹੈ। ਜਿਹੜੇ ਲੋਕ ਊਂ 'ਤੇ ਈਮਾਨ ਗਿਣਾਉਂਦੇ ਹਨ ਉਹਨਾਂ ਕੋ ਉਹ ਆਜ਼ਾਦੀ ਦੀ ਨਿਮਤ ਅਤਾ ਕਰੇਂਦੇ, ਲੇਕਿਨ ਇਹ ਆਜ਼ਾਦੀ ਕੋ ਜ਼ਰੂਰ ਦਰੁਸਤ ਤਰੀਕੇ ਨਾਲ ਇਸਤੇਮਾਲ ਕਰੂੰ। ਜਿਹੜਾ ਮਸੀਹ ਦੀ ਸ਼ਾਹੀ ਸ਼ਰੀਅਤ ਜਿਹਦੀ ਬੁਨਿਆਦ ਮੁਹੱਬਤ ਹੈ ਅਮਲ ਕਰੇਂਦੇ, ਊਂ ਕੋ ਪਤਾ ਲੱਗ ਵੈਂਦੇ ਜੋ ਇਹ ਗੁਲਾਮੀ ਦੀ ਰਾਹ ਨਹੀਂ ਬਲਕਿ ਹਕੀਕੀ ਆਜ਼ਾਦੀ ਦੀ। ਉਹਦੇ ਕੰਮ ਕਾਮਿਲ ਆਜ਼ਾਦੀ ਕੋ ਜ਼ਾਹਿਰ ਕਰੇ। ਦੁਨੀਆਂ 'ਚ ਕਿਉਂ ਨਾ ਹੋਵੇ ਸ਼ਫਕਤ ਮਸੀਹ ਦੀ, ਦੁਨੀਆਂ 'ਚ ਕਿਉਂ ਨਾ ਹੋਵੇ ਸ਼ਫਕਤ ਮਸੀਹ ਦੀ। ਹੇ ਬਾਇਸੇ ਸ਼ਿਫਾਤ, ਹੇ ਬਾਇਸੇ ਸ਼ਿਫਾਤ, ਮੁਹੱਬਤ ਮਸੀਹ ਦੀ, ਦੁਨੀਆਂ 'ਚ ਕਿਉਂ ਨਾ ਹੋਵੇ ਸ਼ਫਕਤ ਮਸੀਹ ਦੀ, ਸ਼ਫਕਤ ਮਸੀਹ ਦੀ।
ਹਰ ਇੱਕ ਤੇ ਖਾਸ ਸਾਰੀ ਬੇ ਈਮਾਨ ਬਾਤ ਤੇ ਹਰ ਇੱਕ ਤੇ ਖਾਸ ਸਾਰੀ ਬੇ ਈਮਾਨ ਬਾਤ ਤੇ ਹਰ ਇੱਕ ਤੇ ਖਾਸ ਸਾਰੀ ਬੇ ਈਮਾਨ ਬਾਤ ਤੇ ਖਾਲਕ ਨੇ ਫਰਜ਼ ਕੀਤੀ ਹੈ ਖਾਲਕ ਨੇ ਫਰਜ਼ ਕੀਤੀ ਹੈ ਇਤਾਤ ਮਸੀਹ ਦੀ ਦੁਨੀਆ ਚ ਕਿਉਂ ਨਾ ਹੋਵੇ ਸ਼ਫਕਤ ਮਸੀਹ ਦੀ ਸ਼ਫਕਤ ਮਸੀਹ ਦੀ ਕੰਮ ਵਸੀਲਾ ਗਿਦੇ ਬਗੈਰ ਬਣਦਾ ਨਾ ਹਾਈ ਕੰਮ ਵਸੀਲਾ ਗਿਦੇ ਬਗੈਰ ਬਣਦਾ ਨਾ ਹਾਈ ਕੰਮ ਵਸੀਲਾ ਗਿਦੇ ਬਗੈਰ ਬਤ ਕਿਉਂ ਨਾ ਥੀ ਵਿਸਾਖੂ ਬਤ ਕਿਉਂ ਨਾ ਥੀ ਵਿਸਾਖੂ ਹਾਜਤ ਮਸੀਹ ਦੁਨੀਆ ਚ ਕਿਉਂ ਨਾ ਹੋਵੇ ਸ਼ਫਕਤ ਮਸੀਹ ਦੀ ਸ਼ਫਕਤ ਮਸੀਹ ਦੀ ਗੀਤ ਸੁਣਦੇ ਬੈਠਿਆ ਸੀ ਸਈ ਇੰਜੀਲ ਸ਼ਰੀਫ ਵਿੱਚ ਲਿਖਿਆ ਹੋਏ ਜੋ ਜਿਹੜਾ ਸ਼ਖਸ ਆਜ਼ਾਦੀ ਦੀ ਕਾਮਿਲ ਸ਼ਰੀਅਤ 'ਤੇ ਗੌਰ ਨਾਲ ਨਜ਼ਰ ਕਰਿੰਦਾ ਰਹਿੰਦੇ ਉਹ ਆਪਣੇ ਕੰਮ ਵਿੱਚ ਇਹ ਵਾਸਤੇ ਬਰਕਤ ਪੈ ਸੀ ਜੋ ਸੁਣ ਕੇ ਭੁੱਲਦਾ ਨਹੀਂ ਬਲਕਿ ਅਮਲ ਕਰਿੰਦੇ ਇਹ ਇਕਤਬਾਸ ਇੰਜੀਲ ਸ਼ਰੀਫ ਤੋਂ ਸੁਣਿਆ ਮਜ਼ੀਦ ਜਾਣਨ ਦੇ ਖਾਹਿਸ਼ਮੰਦ ਹੋ ਤਾਂ ਸਾਨੂੰ ਖਤ ਲਿਖੋ ਇੰਤਜ਼ਾਰ 'ਚ ਰਾਸੂ ਖਤ ਲਿਖਣ ਵਾਸਤੇ ਸਾਡਾ ਪਤਾ ਹੈ ਪ੍ਰੋਗਰਾਮ ਝੋਕ ਝਲਾਰ ਪੋਸਟ ਬਾਕਸ ਨੰਬਰ 117 ਯਾਨੀ 117 ਫੈਸਲ ਆਬਾਦ ਪਾਕਿਸਤਾਨ ਪਤਾ ਤੁਸੀਂ ਸੁਣ ਗਿੱਦਾ ਲਿਖ ਗਿੱਦਾ ਉਸੀ ਖਤ ਸਾਨੂੰ ਜ਼ਰੂਰ ਘੱਲਿਆ ਕਰੋ ਇੰਤਜ਼ਾਰ 'ਚ ਰਹਿੰਦੇ ਹਾਂ ਅਤੇ ਪ੍ਰੋਗਰਾਮ ਬਾਰੇ ਆਪਣੀ ਰਾਏ ਵੀ ਜ਼ਰੂਰ ਭੇਜੀ ਕਰੋ ਜੋ ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਦੇ ਅਤੇ ਹੁਣ ਪ੍ਰੋਗਰਾਮ ਦਾ ਵੇਲਾ ਮੁੱਕਦਾ ਪਏ ਇਜਾਜ਼ਤ ਦਿਓ ਸੋਹਣੇ ਰੱਬ ਦੇ ਹਵਾਲੇ